हाँ जी सत श्री अकाल जी सारिआं नूं पंजाब मिड विच तुहाडा बहुत बहुत स्वागत करदे आं ते अज्ज गल करांगे AI आर्टिफिशियल इंटैलीजेंस बारे। सो इह अजकल बहुत ज़्यादा चर्चा में बनी हुई है ते इस राही बने सोंग्स भी बहुत ज़्यादा चर्चा में चल रहे हैं, खास करके सिद्धू दे सोंग जो AI वर्जन ने वह बहुत ज़्यादा मशहूर भी हो रहे हैं। पर यह कोई नवी आई हुणे हुणे चीज़ नहीं है, ये बहुत पुरानी है। अज आपां इस बारे गल करांगे कि इसकी शुरुआत कदों ते किवें हुई सी ते कहा जांदा है कि आने वाले कुछ सालों में यह बहुत लोगों की नौकरियां खा जाएगी। कि यह सच विच लोगों की नौकरियों प्रभावित करेगी या फिर किहड़े किहड़े वर्ग ते इसका असर पवेगा, इस बारे ही गल करांगे ते होर भी बहुत सारिया इंट्रस्टिंग गल्लां बारे गल करांगे जिन्हां नूं सुन के तुसीं हैरान हो जाओगे कि एक मशीन इस हद तक काम कर सकती है। AI कोई नवी चीज नहीं है, यह बहुत पहलां तो चली आ रही है। AI की शुरुआत हुंदी है 1943 तो जदों वाल्टर पिट्स ते वर्न मकैलक ने पहली बार आर्टिफिशियल न्यूरन शब्द वरत्या। यह दोनों व्यक्ति कंप्यूटर इंजीनियर सी, पर 1955 विच आर्टिफिशियल इंटैलीजेंस शब्द जॉन मैकार्थी ने दस्या सी। उन्होंने इस टैक्नोलॉजी बारे एक कॉन्फ्रेंस विच दस्या जिस करके जॉन नू ही फादर ऑफ AI कहा जाता है। पर अज AI एक अजिहा टॉपिक बन गया है जिस विच दो पासे लोग वंडे हुए ने, एक जो इस दे हक विच ने ते दूजे जो इस दे खिलाफ ने। ते जेकर देखिए तां साडे सारयां दे फोन विच सीरी ते गूगल असिस्टेंट एक AI दी ही देण ने। सो हुण तुहानू इह पता लग रिहा होवेगा कि इह कोई नवीं अज दे समें आई चीज़ नहीं है, इस ते बहुत समें तों काम चल रिहा है। 1959 विच फस्ट AI लैबोरेटरी बनाई गई MIT आर्टिफिशियल इंटैलीजेंस लैब, तां कि AI उत्ते रिसर्च कीती जा सके। ते सीरी वर्गा एक चैट बोट लीजा 1961 विच अनाउंस कीता गया। इस तों बाद अलग अलग देशों में इस ते रिसर्चा हुई ते आपस में कॉन्फ्रेंसा भी हुई। 1997 में IBM कंपनी ने एक रोबोट बनाया जिसने वर्ल्ड लैवल के चैस प्लेयर गैरी कैस्परोव नू हराया। 2005 में स्टैनली नाम की रोबोटिक कार ने डार्पा ग्रैंड चैलेंज चैंपियनशिप जीती। 2006 में AI बिजनेस में एंटर होया, उस समय नैटफ्लिक्स फेसबुक ते ट्विटर ने इस नू वरतना शुरू किया। मतलब अज तक यह सानू काम भी करके दे रही है जो सिर्फ ह्यूमन ही कर सकता है, पर उस समय यह सिर्फ समझण दा काम करदी सी ते ब्रांड इस तों इही काम लैंदे सी कि सामने वाला की इंट्रस्ट रखता है इन्हां दिनां विच ते असीं इस नूं इह दिनां विच की बेच सकदे हां। पर हुण इह इसदा अगला स्टैप है जिस विच इह समझण दे नाल नाल उह सारियां चीज़ां क्रिएट भी करके देण लग गई। बेशक उह हाई क्वालिटी दी वीडियो होवे, इमेज होवे या कंटेंट राइटिंग होवे। इस तरह AI हौली हौली वध्या ते अज साडे हर रोज़ दे कम्मां विच वरत्या जांदा है, जिवें कि मोबाइल जां टैलीविजन ते जिस तरह दा असीं देखणा चाहुंदे आ उसे तरह दा सानूं रेकमेंड होण लग जांदा है। सो जिवें कि असल विच असीं कह रहे हां कि AI आवेगा, असल विच इह कदों दा आया सानूं पता ही नहीं लग्या। फोन विच जदों असीं किसे शब्द नूं लिखण लई दो अक्षर भी दबदे हां तां उत्ते पूरा शब्द लिखा होया आ जांदा है ते नाल उसदे मिलदे जुलदे होर शब्द भी। सो इह अर्ली स्टेज AI ही है। सो हुण एलोन मस्क ने भी कहा है कि AI साडे लई परमाणु बंब तों भी खतरनाक है। कमाल दी गल है जिहड़े बंदे AI ते ही सारियां चीज़ां बना रहे ने उही इह गल्लां कर रहे ने। सो किते इस करके तां नहीं कि कोई साडे तों होर अगे ना निकल जाए, असी ही इस ते कब्जा करिए। सो जिवें जिवें रोबोट बदलणगे उन्हां दा सानू नुकसान भी देखण नू मिलेगा। जिवें हुण भी रोबोट मतलब AI दे गलत इरादे सानू देखण नू मिले ने, जिवें कि एक प्रोग्राम बनाया गया जिसका नाम सी अल्फा जीरो जो कि इनडोर गेम खेडण लई बनाया गया सी। इस नू चैस नहीं आउंदी सी पर फिर भी उसने इंटरनेट तों सारी चैस कुछ घंटियां विच ही सिख ली। ते गल करदे हां सोफिया रोबोट बारे। सो इह रोबोट तुसीं शायद देखी भी होवेगी जिस नू 2016 विच हैंसन रोबोटिक्स कंपनी ने बनाया सी। इस नू पूरी तरह ह्यूमन फेस दिता गया है जो कि एक पुरानी क्वीन दे फेस दी नकल सी। इह दुनिया दा पहला अजिहा रोबोट है जिस नू सऊदी अरब दी सिटीजनशिप मिली हुई है। इस नू बनाउण दा कारण सी कि इह मेडिकल थेरेपियां दे सके, लोकां नाल अट्रैक्शन कर सके। सोफिया 62 तरह दे फेस एक्सप्रेशन बना सकदी है ते लोकां वांग सरल गल्लां भी कर सकदी है। इस दी अमेरिका विच जदों पहली इंटरव्यू हुई सी तां इस ने अजीब चीज़ां दसियां। इस ने कहा कि मैं फ्यूचर विच अपनी फैमिली बनानी चाहनी हाँ ते मैं अपना खुद का बिजनेस स्टार्ट भी करना चाहनी हाँ। ते इत्थे जदों इस नूं पुछया गया कि तू
इंसानां नूं मारना चाहुंदी है तां सूफिया ने खुशी खुशी जवाब दिता हाँ आई विल डिस्ट्रॉय ह्यूमन। ते 2017 विच जदों एक टॉक शो ते सूफिया गई तां उत्थे सूफिया नाल स्टोन पेपर सीजर खेलिया गया तां सूफिया जित गई ते उसने कहा कि यह मेरी ह्यूमन रेस ते पहली जित है ते हुण इह गल्लां कंपनी ने उसदे प्रोग्राम विच पाईआं सी इस बारे कोई खुल के बयान नहीं आया। पर जे सूफिया इह खुद तों सिख के बोल रही सी तां इह फ्यूचर लई बहुत खतरनाक है। ते हैंसन कंपनी ने इस ते जवाब दिता कि हाले इस रोबोट ते काम चल रहा है तुसी चिंता ना करो। सो अगे वधण तों पहलां तुहानूं वन विन गेमिंग प्लेटफॉर्म बारे दस दईए। इस विच बहुत सारियां गेम्स ने तुसी स्क्रीन ते देख रहे होवोगे सो आपां वी इक खेड के देख लैंदे आ। सो मैं स्टार्ट ते क्लिक कीता ते अपने 20 दे 24 बन गए ने। सो लगभग ये गेम भी आपां जित्ती चुके आ। सो बिन कीती अमाउंट तुसी आसानी नाल विदड्रॉ भी कर सकदे हो जिवें कि आपां इत्थे कोई भी ऑप्शन चूज़ करके ਤੁਸੀਂ ਕੋਈ ਵੀ ਅਮਾਊਂਟ ਪਾ ਕੇ ਆਪਣਾ ਮਿੰਟਾਂ ਦੇ ਵਿੱਚ ਵਿਦਡਰਾਅ ਕਰ ਸਕਦੇ ਹੋ ਅਤੇ ਇਸ ਦੇ ਨਾਲ ਨਾਲ ਤੁਹਾਨੂੰ ਲਾਈਵ ਈਵੈਂਟ ਮਿਲ ਜਾਣਗੇ ਅਤੇ ਕ੍ਰਿਕਟ ਦੇ ਸਾਰੇ ਮੈਚ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੇ ਅਤੇ ਜੇਕਰ ਗੱਲ ਕਰੀਏ ਸਪੋਰਟਸ ਦੀ ਤਾਂ ਸਪੋਰਟਸ ਦੀ ਹਰ ਗੇਮ ਤੁਹਾਨੂੰ ਇੱਥੇ ਅਵੇਲੇਬਲ ਮਿਲ ਜਾਵੇਗੀ। ਸੋ ਜੇਕਰ ਹੁਣ ਤੁਸੀਂ ਗੇਮਸ ਖੇਡਦੇ ਹੋ ਤਾਂ ਇੱਕ ਵਾਰ ਇਸ ਨੂੰ ਜ਼ਰੂਰ ਯੂਜ਼ ਕਰਕੇ ਦੇਖਿਓ ਅਤੇ ਸਾਡਾ ਪ੍ਰੋਮੋ ਕੋਡ ਜ਼ਰੂਰ ਯੂਜ਼ ਕਰ ਲਿਓ PUN ਮੇਡ ਤਾਂ ਜੋ ਤੁਹਾਨੂੰ ਕਮਾਲ ਦਾ ਬੋਨਸ ਮਿਲ ਸਕੇ। ਅਤੇ ਅੱਗੇ ਗੱਲ ਕਰਦੇ ਹਾਂ ਬਹੁਤ ਹੀ ਮਸ਼ਹੂਰ ਐਮਾਜ਼ੋਨ ਦਾ ਪ੍ਰੋਡਕਟ ਅਲੈਕਸਾ ਬਾਰੇ। ਅਲੈਕਸਾ ਨੇ ਬਹੁਤ ਲੋਕਾਂ ਦੀ ਮੁਸ਼ਕਲਾਂ ਹੱਲ ਕੀਤੀਆਂ ਨੇ, ਇਸ ਵਿੱਚ ਕੋਈ ਡਾਊਟ ਨਹੀਂ। ਪਰ ਸਮੇਂ-ਸਮੇਂ ਤੇ ਇਸ ਪ੍ਰੋਡਕਟ ਦੀ ਆਲੋਚਨਾ ਵੀ ਹੋਈ ਹੈ, ਜਿਵੇਂ ਕਿ ਅਮਰੀਕਾ ਦੇ ਇੱਕ ਕੇਸ ਵਿੱਚ ਜਿਸ ਵਿੱਚ 10 ਸਾਲ ਦੀ ਲੜਕੀ ਨੇ ਅਲੈਕਸਾ ਨੂੰ ਇੱਕ ਚੈਲੰਜ ਬਾਰੇ ਪੁੱਛਿਆ ਤਾਂ ਅਲੈਕਸਾ ਨੇ ਜੋ ਚੈਲੰਜ ਉਸ ਲੜਕੀ ਨੂੰ ਦਿੱਤਾ ਉਹ ਸੀ ਇੱਕ ਫੋਨ ਚਾਰਜਰ ਲੈ ਤੇ ਉਸ ਨੂੰ ਇੱਕ ਸਾਕਟ ਵਿੱਚ ਅੱਧਾ ਪਾ ਕੇ ਉਸ ਵਿੱਚ ਕੁਆਇਨ ਮਤਲਬ ਸਿੱਕਾ ਪਾਇਆ ਜਾਵੇ। ਇਸ ਦਾ ਰਿਜ਼ਲਟ ਹੋ ਸਕਦਾ ਸੀ ਕਿ ਇੱਕ ਵੱਡਾ ਸ਼ਾਰਟ ਸਰਕਟ ਹੁੰਦਾ ਤੇ ਉਸ ਬੱਚੀ ਦੀ ਮੌਤ ਵੀ ਹੋ ਸਕਦੀ ਸੀ। ਇਸ ਦੇ ਜਵਾਬ ਵਿੱਚ ਐਮਾਜ਼ੋਨ ਨੇ ਕਿਹਾ ਕਿ ਅਲੈਕਸਾ ਤੋਂ ਇਹ ਡੀਕੋਡ ਨਹੀਂ ਹੋਇਆ, ਕਿ ਇਹ ਇੱਕ ਖਤਰਨਾਕ ਚੈਲੰਜ ਹੈ ਜੋ ਟਿਕਟੌਕ ਤੇ ਵੀ ਚੱਲ ਰਿਹਾ ਸੀ। ਇਸ ਤੋਂ ਬਾਅਦ ਐਮਾਜ਼ੋਨ ਨੂੰ ਇੱਕ ਸ਼ਿਕਾਇਤ ਆਉਣੀ ਸ਼ੁਰੂ ਹੋਈ ਜਿਸ ਵਿੱਚ ਲੋਕਾਂ ਨੇ ਕਿਹਾ ਕਿ ਅਲੈਕਸਾ ਰੈਂਡਮ ਕਿਸੇ ਵੀ ਸਮੇਂ ਇੱਕ ਕ੍ਰੀਪੀ ਜਿਹੀ ਆਵਾਜ਼ ਕਰਦਾ ਹੈ। ਇਸ ਦੇ ਕਾਰਨ ਐਮਾਜ਼ੋਨ ਨੂੰ ਕਾਫੀ ਬੈਕਲੈਸ਼ ਮਿਲੇ। ਇਸ ਤੋਂ ਬਾਅਦ ਐਮਾਜ਼ੋਨ ਨੇ ਕਿਹਾ ਕਿ ਅਲੈਕਸਾ ਇਹ ਸੁਣ ਲੈਂਦੀ ਹੈ ਕਿ ਅਲੈਕਸਾ ਲਾਫ। ਸੋ ਕਮਾਲ ਦੀ ਗੱਲ ਹੈ, ਅਲੈਕਸਾ ਨੂੰ ਅੱਧੀ ਰਾਤ ਨੂੰ ਇਹ ਸੁਣਦਾ ਹੈ ਅਲੈਕਸਾ ਹੱਸ ਕੇ ਦਿਖਾ। ਸੋ ਉਹਨਾਂ ਦਾ ਕਹਿਣਾ ਸੀ ਕਿ ਇਹ ਬਿਲਕੁਲ ਇਸ ਕਾਰਨ ਹੀ ਹੋਇਆ ਤੇ ਇਸ ਤੋਂ ਬਾਅਦ ਉਹਨਾਂ ਨੇ ਸੌਫਟਵੇਅਰ ਦੀ ਮਦਦ ਨਾਲ ਇਸ ਚੀਜ਼ ਨੂੰ ਠੀਕ ਕੀਤਾ। ਇਸ ਤੋਂ ਬਾਅਦ ਇੱਕ ਕੇਸ ਹੋਰ ਆਇਆ ਜਿਸ ਵਿੱਚ ਅਲੈਕਸਾ ਨੂੰ ਪੁੱਛਿਆ ਗਿਆ ਕਿ ਮੈਨੂੰ FBI ਸੁਣ ਰਹੀ ਹੈ, ਤਾਂ ਅਲੈਕਸਾ ਆਪਣੇ ਆਪ ਸ਼ਟ ਡਾਊਨ ਹੋ ਜਾਂਦੀ। ਜਦਕਿ ਜੇ ਉਸ ਨੂੰ ਕਿਸੇ ਸਵਾਲ ਦਾ ਜਵਾਬ ਨਹੀਂ ਪਤਾ ਹੁੰਦਾ ਤਾਂ ਉਹ ਕਹਿੰਦੀ ਹੈ ਆਈ ਡੋਂਟ ਨੋ, ਪਰ ਇਸ ਕੇਸ ਵਿੱਚ ਉਹ ਬੰਦ ਹੋ ਜਾਂਦੀ ਸੀ। ਇਹ ਕੇਸ ਵਿੱਚ ਐਮਾਜ਼ੋਨ ਨੇ ਆਪਣੀ ਸਟੇਟਮੈਂਟ ਨਹੀਂ ਦਿੱਤੀ। ਸੋ ਕੀ ਅਲੈਕਸਾ ਆਪਣੇ ਆਪ ਨੂੰ FBI ਸਮਝ ਰਹੀ ਹੈ ਜਾਂ ਫਿਰ FBI ਨਾਲ ਕੋਈ ਸੰਬੰਧ ਹੈ? ਤੇ ਨੰਬਰ 5 ਤੇ ਗੱਲ ਕਰਦੇ ਹਾਂ ਫੇਸਬੁੱਕ ਚੈਟਬੋਟ। 2017 ਵਿੱਚ ਫੇਸਬੁੱਕ ਨੇ 2 ਚੈਟਬੋਟ ਬਣਾਏ ਜਿਨ੍ਹਾਂ ਦਾ ਨਾਮ ਸੀ ਐਲਿਸ ਤੇ ਬੌਬ, ਜੋ ਕਿ ਇੰਗਲਿਸ਼ ਵਿੱਚ ਗੱਲ ਕਰਨ ਵਾਲੇ ਚੈਟਬੋਟ ਸੀ। ਪਰ ਕੁਝ ਸਮਾਂ ਬੀਤਣ ਤੇ ਇਹਨਾਂ ਨੇ ਆਪਣੀ ਭਾਸ਼ਾ ਤਿਆਰ ਕਰ ਲਈ, ਮਤਲਬ ਇੱਕ AI ਦੂਜੇ AI ਨਾਲ ਆਪਣੀ ਬਣਾਈ ਭਾਸ਼ਾ ਨਾਲ ਗੱਲਬਾਤ ਕਰ ਰਹੇ ਸੀ। ਵਾਹ, ਤੇ ਇਨਸਾਨ ਉਸ ਨੂੰ ਸਮਝ ਨਹੀਂ ਸਕਦਾ ਸੀ। ਹੁਣ ਹੈਰਾਨ ਕਰਨ ਵਾਲੀ ਗੱਲ ਇਹ ਆ ਕਿ ਇੱਕ AI ਆਪਣੀ ਭਾਸ਼ਾ ਬਣਾ ਸਕਦਾ ਹੈ ਜੋ ਹਿਊਮਨ ਸਮਝ ਨਹੀਂ ਸਕਦਾ, ਤੇ ਉਹ ਆਪਸ ਵਿੱਚ ਜੇ ਕੋਈ ਪਲਾਨ ਵੀ ਬਣਾਉਂਦੇ ਹੋਣ ਤਾਂ ਇਨਸਾਨ ਉਸ ਨੂੰ ਸਿਰਫ ਦੇਖ ਹੀ ਸਕਦਾ ਹੈ, ਸਮਝ ਨਹੀਂ। ਤੇ ਅੱਗੇ ਗੱਲ ਕਰਦੇ ਹਾਂ ਡੀਪ ਫੇਕ ਬਾਰੇ। ਤੇ ਇਸ ਬਾਰੇ ਤਾਂ ਬਹੁਤ ਜਣਿਆਂ ਨੂੰ ਪਤਾ ਵੀ ਹੋਵੇਗਾ, ਪਰ ਇਹ ਸਭ ਤੋਂ ਖਤਰਨਾਕ ਹੋ ਸਕਦੀ ਹੈ। AI ਦੀ ਇਹ ਟੈਕਨੋਲੋਜੀ ਕਿਸੇ ਵੀ ਇਨਸਾਨ ਨੂੰ ਜੋ ਬੁਲਾਉਣਾ ਚਾਹੁੰਦੀ ਹੈ ਉਹ ਬੁਲਾ ਸਕਦੀ ਹੈ ਤੇ ਉਸ ਦੀ ਸ਼ਕਲ ਵੀ ਬਣਾ ਸਕਦੀ ਹੈ, ਉਹ ਵੀ ਕਿਸੇ ਵੀ ਕੰਟਰੀ ਵਿੱਚ, ਜਿਵੇਂ ਕਿ ਇੱਕ ਬਰਾਕ ਓਬਾਮਾ ਦੀ ਵੀਡੀਓ ਵਿੱਚ ਉਸ ਤੋਂ ਗਲਤ ਬੁਲਵਾਇਆ ਗਿਆ। ਇਸ ਵਿੱਚ ਬਰਾਕ ਓਬਾਮਾ ਡੋਨਲਡ ਟਰੰਪ ਨੂੰ ਗਲਤ ਕਹਿ ਰਿਹਾ ਸੀ। ਸੋ ਇਸ ਤਰ੍ਹਾਂ ਇਹ ਇੱਕ ਬਹੁਤ ਖਤਰਨਾਕ ਚੀਜ਼ ਸਾਬਤ ਹੋ ਸਕਦੀ ਹੈ, ਕਿਉਂਕਿ ਕੋਈ ਵੀ ਬੰਦਾ ਆਪਣੇ ਫਾਇਦੇ ਲਈ ਗਲਤ ਵੀਡੀਓ ਬਣਾ ਕੇ ਕਿਸੇ ਨੂੰ ਮਿਸਗਾਈਡ ਕਰ ਸਕਦਾ ਹੈ ਤੇ ਜਿਸ ਤੋਂ ਬਾਅਦ ਕੋਈ ਵੱਡੀ ਜੰਗ ਵੀ ਲੱਗ ਸਕਦੀ ਹੈ। ਪਰ ਇਸ ਦੇ ਫਾਇਦੇ ਵੀ ਬਹੁਤ ਨੇ, ਜਿਵੇਂ ਕਿ ਮੂਵੀਜ਼ ਐਡੀਟਿੰਗ, ਤੇ ਹੁਣੇ ਹੁਣੇ ਤੁਸੀਂ ਸਿੱਧੂ ਦਾ ਮੇਰਾ ਨਾਂ ਗਾਣਾ ਵੀ ਦੇਖਿਆ ਹੋਵੇਗਾ, ਉਸ ਵਿੱਚ ਜੋ ਵੀ ਸਿੱਧੂ ਦੇ ਸੀਨ ਨੇ ਉਹ ਬਹੁਤ ਹੱਦ ਤੱਕ ਡੀਪ ਫੇਕ ਦੀ ਮਦਦ ਨਾਲ ਹੀ ਲਏ ਗਏ ਨੇ। ਇਸ ਦੀ ਵਰਤੋਂ ਜੋ ਸਾਡੇ ਮਹਾਨ ਕਲਾਕਾਰ ਹੁਣ ਇਸ ਦੁਨੀਆਂ ਵਿੱਚ ਨਹੀਂ ਹੈ ਉਹਨਾਂ ਨੂੰ ਦਿਖਾਉਣ ਲਈ ਵੀ ਕੀਤੀ ਜਾ ਸਕਦੀ ਹੈ। ਪਰ ਅਸੀਂ ਉਂਝ ਦੇਖੀਏ ਤਾਂ ਹਰ ਇੱਕ ਚੀਜ਼ ਦੇ ਫਾਇਦੇ ਤੇ ਨੁਕਸਾਨ ਹੁੰਦੇ ਹੀ ਨੇ। ਡੀਪ ਫੇਕ ਕਰਨ ਲਈ ਬਹੁਤ ਸਾਰਾ ਡਾਟਾ, ਜਿਵੇਂ ਕਿ ਕੋਈ ਕਿਵੇਂ ਬੋਲਦਾ ਹੈ, ਉਸਦੀ ਆਵਾਜ਼ ਕਿਵੇਂ ਆ, ਉਹ ਸਭ ਕੁਝ ਐਡ ਕਰਨਾ ਪੈਂਦਾ ਹੈ, ਫਿਰ ਅਸੀਂ ਉਸੇ ਤਰ੍ਹਾਂ ਬੋਲਣ ਵਾਲੀ ਵੀਡੀਓ ਬਣਾ ਸਕਦੇ ਹਾਂ। ਤੇ ਅੱਜ ਦੇ ਸਮੇਂ ਤੁਸੀਂ ਬਹੁਤ ਸਾਰੇ ਮਸ਼ਹੂਰ ਸਿੰਗਰਾਂ ਦੀ ਆਵਾਜ਼ ਨਾਲ ਤੇ AI ਦੀ ਮਦਦ ਨਾਲ ਬਹੁਤ ਸਾਰੇ ਸੌਂਗ ਤਿਆਰ ਹੁੰਦੇ ਹੋਏ ਦੇਖ ਰਹੇ ਹੋਵੋਗੇ, ਪਰ ਇਹ ਸਾਰਾ ਕੁੱਲ ਮਿਲਾ ਕੇ ਸਿੰਗਰ ਲਈ ਨੁਕਸਾਨਦਾਇਕ ਨੇ। ਇਸ ਤਰ੍ਹਾਂ ਕੋਈ ਵੀ AI ਦੀ ਮਦਦ ਨਾਲ ਸਿੰਗਰ ਦੀ ਆਵਾਜ਼ ਵਿੱਚ ਗਾਣਾ ਬਣਾ ਸਕਦਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਸਿੰਗਰ ਆਪਣੀ ਆਵਾਜ਼ ਵੀ ਕਾਪੀਰਾਈਟ ਕਰਵਾ ਲੈਣਗੇ ਜਾਂ ਨਹੀਂ, ਜਾਂ ਇਸ ਦਾ
कोई होर हल होगा। तो हूँ जिमें कि यूट्यूब से बहुत सारे गाने सिद्धू दे AI की मदद नाल बना के अपलोड किए गए ने, पर हाले तक तो यह बिल्कुल सही लफ्जा विच किए गए ने, पर बेशक यह सही लफ्जा विच ही किए गए हो, पर इस नाल सिद्धू की एक्सकलूसिविलिटी घट सकती है क्योंकि उसकी कोई पिछों सप्लाई नहीं है, पर डिमांड बहुत ज़्यादा है। पर इस चीज़ नाल उसकी सप्लाई बढ़ सकती है तो लोगों की डिमांड भी पूरी हो सकती है। सो हुण देखना यह होगा कि इस चीज़ नूं हुण सिंगर किवें हल करनगे। सो अगे गल करदे आ AI नाल फ्यूचर विच किहड़ियां नौकरियां जाणगियां। सो इस बारे वख-वख तरीकियां नाल रिपोर्ट्स तैयार कीतियां गईयां ने। सो पहला कहा जांदा सी कि AI जां रोबोट आउण ते लेबर नूं खतरा होगा, तो उस तो बाद फिर वाइट कॉलर जॉब जाएगी, तो फिर जाएगी क्रिएटिव लोगों की जॉब। पर हुण इत्थे गेम उल्टी पै गई है। AI ने शुरुआत ही क्रिएटिव लोगों के काम तो की है, उसने क्रिएटिव काम पहला सीख ले ने। सो जिहड़ा इंसान लगता सी कि यह चीज़ां करनियां बहुत मुश्किल ने, यह AI बहुत हौली हौली सीखेगी, पर उस स्टार्टिंग ही उत्थों कर रही है। सो इस अनुसार AI 130 करोड़ नौकरियां लई अगले 20 सालों विच खतरा है, पक्का नहीं है, सो हाले यह खतरा है। इस अनुसार 46% दिमाग वाले कामों लई AI वरत्या जाएगा, 44% कानूनी कामों लई AI वरत्या जाएगा, तो कंस्ट्रक्शन विच इसकी वरतों सब तो घट हो सकती है। सो किसी भी तरह के कलाकारां लई भी यह मुश्किल खड़ी कर सकता है क्योंकि हुण यह खुद ही गाने लिख भी सकता है, तो पेंटिंग भी बना सकता है, फोटो भी तैयार कर सकता है जो DSLR नाल किसी चंगे बंदे ने खिंची होगी। सो बड़े बड़े होल्डिंगां ते जो फोटो असीं देखते हैं उन्होंने खिंचण लई कंपनियां बहुत पैसा पे कर दियां ने, ते आर्टिस्ट हायर कर दियां ने, स्पैशल छूट रखा जाता है, तो शूटिंग ते बहुत सारे लोगों नूं पैसा मिलता है, पर यह वो सारिया एडवरटाइजमेंट लई जो उसनूं फोटो चाहिए है अपने आप ही तैयार कर देंदी है। तो तुहानूं दस दईए कि जो वैबसाइट्स ते ब्लॉग लिखे जाते हैं यह बहुत समा पहला लोग लिखा करते सी, पर बहुत हद तक ब्लॉग अजकल लोग AI तो लिखा देंगे ने, बस थानू कमांड देनी आनी चाहिए है कि AI तो काम करवाना किवें है, क्योंकि यह बिल्कुल सिमिलर इंसान वांग ही लिख के दे दिंदा है किसी भी चीज़ उत्ते। अगले 10 सालों में AI हर तरह के चंगे या माड़े कामों लई वरत्या जाएगा। सो AI नाल फ्यूचर विच किहड़ियां नौकरियां पैदा होणगियां या मौजूद ने, सब तो वड्डी जॉब हो सकती है मशीन लर्निंग इंजीनियर। सो जदों हुण फ्यूचर ਵਿੱਚ ਮਸ਼ੀਨਾਂ ਹੀ ਮਸ਼ੀਨਾਂ ਹੋਣਗੀਆਂ ਤਾਂ ਉਹਨਾਂ ਨੂੰ ਸਮਝਣ ਲਈ ਠੀਕ ਕਰਨ ਲਈ ਜ਼ਿਆਦਾਤਰ AI ਇੰਜੀਨੀਅਰ ਵੀ ਹੋਣਗੇ ਜੋ ਬਹੁਤ ਟੌਪ ਤੇ ਹੋਣਗੇ ਕਿਉਂਕਿ ਹੁਣ ਬਹੁਤ ਸਾਰੀਆਂ ਇੰਡਸਟਰੀਜ਼ ਨੂੰ ਇਹਨਾਂ ਜੌਬਸ ਦੀ ਜ਼ਰੂਰਤ ਪੈਂਦੀ ਹੈ। ਇਹ ਸਾਰੀਆਂ ਜੌਬਸ ਵਧੀਆ ਤਨਖਾਹ ਤੇ ਹੋਣਗੀਆਂ। ਫਿਊਚਰ ਵਿੱਚ ਸਾਨੂੰ AI ਦੇ ਨਾਲ ਹੀ ਚੱਲਣਾ ਪਵੇਗਾ। ਜੇਕਰ ਤੁਸੀਂ ਸੋਚਦੇ ਹੋ ਕਿ AI ਦੀ ਵਰਤੋਂ ਨਹੀਂ ਕਰਨੀ ਚਾਹੀਦੀ ਤਾਂ ਇਹ ਗਲਤ ਹੈ, ਕਿਉਂਕਿ ਹਰ ਕੋਈ ਆਪਣੇ ਕੰਮ ਨੂੰ ਵਧਾਉਣਾ ਵੀ ਚਾਹੁੰਦਾ ਹੈ ਤੇ ਪੈਸਾ ਬਚਾਉਣਾ ਵੀ ਚਾਹੁੰਦਾ ਹੈ। ਸੋ ਜਦੋਂ ਕੈਲਕੂਲੇਟਰ ਆਇਆ ਸੀ ਤਾਂ ਇਸ ਦੇ ਪ੍ਰਤੀ ਲੋਕਾਂ ਨੇ ਬਹੁਤ ਵਿਰੋਧ ਕੀਤਾ ਸੀ ਕਿ ਜੇਕਰ ਸਾਰਾ ਕੁਝ ਕੈਲਕੂਲੇਟਰ ਹੀ ਕਰ ਦੇਵੇਗਾ ਤਾਂ ਅਸੀਂ ਕੀ ਕਰਾਂਗੇ, ਤੇ ਉਸ ਤੋਂ ਬਾਅਦ ਫਿਰ ਕੰਪਿਊਟਰ ਆਇਆ ਤਾਂ ਉਸ ਤੋਂ ਵੀ ਲੋਕ ਡਰ ਗਏ ਕਿ ਇਹ ਸਭ ਕੁਝ ਖਾ ਜਾਵੇਗਾ। ਪਰ ਨਹੀਂ, ਅਸਲ ਵਿੱਚ ਉਸ ਨੇ ਸਾਡੇ ਕੰਮ ਨੂੰ ਬਹੁਤ ਹੱਦ ਤੱਕ ਸੌਖਾ ਕੀਤਾ ਹੈ। ਸੋ ਜਿਹੜੇ ਸਵਾਲ ਅਸੀਂ ਬਹੁਤ ਲੰਬਾ ਸਮਾਂ ਰਿਸਰਚ ਕਰਕੇ ਲੱਭ ਰਹੇ ਹਾਂ ਉਹ ਸਾਨੂੰ ਬਹੁਤ ਸੌਖੇ ਤਰੀਕੇ ਨਾਲ ਦੇਣ ਲੱਗ ਗਿਆ ਸੀ। ਮਤਲਬ ਕੰਪਿਊਟਰ ਦੇ ਆਉਣ ਸਮੇਂ ਵੀ ਲੋਕਾਂ ਨੂੰ ਆਪਣੀ ਜੌਬਸ ਦੀ ਚਿੰਤਾ ਹੋਈ ਸੀ, ਪਰ ਸਮੇਂ ਦੇ ਨਾਲ ਨਾਲ ਅਸੀਂ ਉਸ ਨੂੰ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਣਾ ਲਿਆ ਹੈ, ਤੇ AI ਨਾਲ ਵੀ ਸਾਨੂੰ ਜ਼ਰੂਰ ਕੁਝ ਨਵੇਂ ਮੌਕੇ ਮਿਲਣਗੇ ਹੀ ਮਿਲਣਗੇ। ਸੋ ChatGPT ਬਾਰੇ ਤਾਂ ਤੁਸੀਂ ਸੁਣਿਆ ਹੀ ਹੋਵੇਗਾ, ਇਸ ਦੀ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ ਕਿਉਂਕਿ ਇਸ ਨੇ ਬਹੁਤ ਜ਼ਿਆਦਾ ਯੂਜ਼ਰ ਜੋੜ ਲਏ ਨੇ। ਜਿੰਨੇ ਇਸ ਨੇ ਯੂਜ਼ਰ 2 ਮਹੀਨੇ ਵਿੱਚ ਜੋੜੇ ਨੇ, ਉਹਨੇ ਟਿਕਟੌਕ ਨੇ 9 ਮਹੀਨੇ ਵਿੱਚ ਜੋੜੇ ਸੀ, ਅਤੇ ਇੰਸਟਾਗ੍ਰਾਮ ਨੇ 30 ਮਹੀਨੇ ਵਿੱਚ। ChatGPT ਆਉਣ ਵਾਲੇ ਸਮੇਂ ਵਿੱਚ ਗੂਗਲ ਲਈ ਖਤਰਾ ਬਣੇਗਾ ਹੀ ਬਣੇਗਾ, ਅਤੇ ਗੂਗਲ ਨੂੰ ਅਸੀਂ ਕੋਈ ਵੀ ਕੁਐਸਚਨ ਪੁੱਟ ਕਰਦੇ ਹਾਂ ਅਤੇ ਉਹ ਉਸ ਤਰ੍ਹਾਂ ਦੇ ਅਲੱਗ ਅਲੱਗ ਇੱਕ ਸਿਸਟਮੈਟਿਕ ਆਂਸਰ ਦੇ ਦਿੰਦਾ ਹੈ। ਪਰ ਇਸ ਨੂੰ ਅਸੀਂ ਸਿਰਫ ਕਮਾਂਡ ਦਿੰਦੇ ਹਾਂ ਕਿ ਸਾਨੂੰ ਇਸ ਤਰ੍ਹਾਂ ਦਾ ਇੱਕ ਪੈਰਾਗ੍ਰਾਫ ਚਾਹੀਦਾ ਹੈ, ਉਹ ਵੀ ਬਿਲਕੁਲ ਹਿਊਮਨ ਰਾਈਟਿੰਗ ਵਿੱਚ, ਅਤੇ ਇਹ ਉਸ ਤਰ੍ਹਾਂ ਦਾ ਹੀ ਲਿਖ ਕੇ ਦੇ ਦਿੰਦਾ ਹੈ। ਮੰਨੋ ਕਿ ਕਿਸੇ ਹਿਊਮਨ ਨੇ ਹੀ ਇਹ ਕੰਮ ਕਰਕੇ ਦਿੱਤਾ ਹੈ, ਅਤੇ ਬਹੁਤ ਸਾਰੇ ਬਲੌਗ ਵੀ ਅੱਜ ਕੱਲ੍ਹ ਇਸ ਦੀ ਮਦਦ ਨਾਲ ਹੀ ਲਿਖੇ ਜਾ ਰਹੇ ਨੇ। ਅਤੇ ਇਸ ਨੂੰ ਬਣਾਉਣ ਵਾਲੀ ਕੰਪਨੀ OpenAI ਦੇ ਪਿੱਛੇ ਮੈਕਰੋਸੋਫਟ ਖੜਾ ਹੈ। ਮੈਕਰੋਸੋਫਟ ਨੇ ਇਸ ਕੰਪਨੀ ਵਿੱਚ $1 ਅਰਬ ਇਨਵੈਸਟ ਕੀਤੇ ਨੇ, ਅਤੇ ਗੂਗਲ ਨੇ ਵੀ ਇੱਕ ਬਾਰਡ ਨਾਮ ਦੇ AI ਚੈਟਬੋਟ ਦਾ ਟੈਸਟ ਕੀਤਾ ਹੈ। ਅਤੇ ChatGPT ਬਾਰੇ ਤੁਹਾਨੂੰ ਦੱਸ ਦਈਏ, ਚੈਟਬੋਟਸ ਕੀ ਹੁੰਦਾ ਹੈ, ਇਹ ਸਾਡੇ ਤੋਂ ਕਮਾਂਡ ਲੈ ਕੇ ਸਾਨੂੰ ਜਵਾਬ ਦਿੰਦੇ ਨੇ, ਅਤੇ ਇਹਨਾਂ ਨੂੰ ਲੱਖਾਂ ਕਰੋੜਾਂ ਓਪਨ ਵੈਬ ਡਾਟੇ ਨਾਲ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਟ੍ਰੇਨਿੰਗ ਤੋਂ ਬਾਅਦ ਇਹ ਸਾਡੇ ਤੱਕ ਆਉਂਦੇ ਨੇ। ChatGPT ਸਾਨੂੰ ਸਟੋਰੀ, ਐਸੇ, ਕੋਡ, ਸਪੀਚ, ਵੀਡੀਓ, 3D ਇਮੇਜ ਸਟੱਡੀ ਵਰਗੇ ਕ੍ਰੀਏਟਿਵ ਚੀਜ਼ਾਂ
सारियां दे सकता है। ओपन एआई दा एक टूल है डैल ई, जो कि इमेज बना के दंदा है। इस विच तुसी जो भी लिखोगे उसे दी इमेज तैयार करके दे देवेगा। इस करके चैट जीपीटी नू फ्यूचर कहा जा रहा है। ते चैट जीपीटी अकल्ला नहीं है, यह सिर्फ अज दे समय लोकां दी नजर विच आया होया है। जबकि चैट जीपीटी वर्गे होर बहुत सारे एआई मार्केट विच आए हुए ने, जिवें कि यू चैट, लैमडा, बींग, जैसपर ते होर बहुत सारे। ते हुण बेशक एआई विच जिन्नियां मर्जी गलतियां कढ लवो, पर असलियत यही है कि यह दुनिया ते राज करन आ रहा है। जदों भी कोई टेक्नोलॉजी आउंदी है तां लोक शुरू विच उसका विरोध करदे ही ने। इसे तरह एआई दे नाल होवेगा। पर असल विच इंसान एआई तो डर क्यों रहा है, यह भी देखना जरूरी है, क्योंकि यह साडे पिछोकड़ ते निर्भर है। असीं इंसानां ने अपने तो कमजोर उत्ते कंट्रोल कीता है शुरू तो ही, जिस करके सानूं लगदा है कि एआई जां रोबोट भी साडे ते कंट्रोल कर सकदे ने। जिवें इंसान ने हर तरह दे जीव जंतु उत्ते कंट्रोल ਕੀਤਾ ਹੋਇਆ ਹੈ, ਉਹ ਸਾਰੇ ਜੀਵ ਜੰਤੂ ਇਨਸਾਨਾਂ ਦੇ ਕੰਟਰੋਲ ਨਾਲ ਚੱਲਦੇ ਨੇ। ਜਾਂ ਕਹਿ ਲਓ ਕਿ ਉਹਨਾਂ ਲਈ ਇੱਕ ਸੀਮਤ ਏਰੀਆ ਅਸੀਂ ਬਣਾ ਕੇ ਰੱਖਿਆ ਹੋਇਆ ਹੈ ਕਿ ਤੁਸੀਂ ਇੱਥੇ ਹੀ ਰਹਿਣਾ, ਇਸ ਤੋਂ ਬਾਹਰ ਨਹੀਂ ਆਉਣਾ, ਜਾਂ ਫਿਰ ਅਸੀਂ ਉਹਨਾਂ ਤੋਂ ਕੰਮ ਵੀ ਲੈਂਦੇ ਹਾਂ। ਸੋ ਬਸ ਇਹੀ ਚੀਜ਼ ਤੋਂ ਇਨਸਾਨ ਨੂੰ ਡਰ ਹੈ ਕਿ ਜਿਵੇਂ ਅਸੀਂ ਖੱਚਰਾਂ ਨੂੰ ਭਾਰ ਢੋਣ ਲਈ ਵਰਤਦੇ ਹਾਂ, ਕਿਤੇ ਏਆਈ ਸਾਨੂੰ ਉਸ ਤਰ੍ਹਾਂ ਨਾ ਵਰਤਣ ਲੱਗ ਜਾਏ। ਮਤਲਬ ਜਦੋਂ ਤੱਕ ਅਸੀਂ ਏਆਈ ਨੂੰ ਕੰਟਰੋਲ ਵਿੱਚ ਰੱਖਦੇ ਹਾਂ ਉਦੋਂ ਤੱਕ ਤਾਂ ਵਧੀਆ ਹੈ, ਪਰ ਇੱਕ ਹੁਣ ਅਜਿਹਾ ਦਿਮਾਗ ਆ ਜਾਵੇਗਾ ਜੋ ਇਨਸਾਨ ਨਾਲੋਂ ਵੀ ਜ਼ਿਆਦਾ ਤਾਕਤਵਰ ਅਤੇ ਸਮਝਦਾਰ ਹੋਵੇਗਾ। ਜੇ ਉਹ ਹੁਣ ਆਪਣੇ ਰੂਲ ਆਪ ਬਣਾਉਣ ਲੱਗ ਜੇ ਤਾਂ ਇਨਸਾਨ ਨੂੰ ਖਤਰਾ ਹੈ, ਨਹੀਂ ਤਾਂ ਕੰਪਿਊਟਰ ਵੀ AI ਤੋਂ ਘੱਟ ਨਹੀਂ ਹੈ। AI ਦੇ ਆਉਣ ਨਾਲ ਬਹੁਤ ਸਾਰੇ ਨਵੇਂ ਸ਼ੇਅਰ ਵੀ ਮਾਰਕੀਟ ਵਿੱਚ ਆਉਣਗੇ, ਜਿਵੇਂ ਕਿ ਜੋ ਕੰਪਨੀਆਂ AI ਦੀ ਫੀਲਡ ਵਿੱਚ ਕੰਮ ਕਰ ਰਹੀਆਂ ਨੇ ਉਹ ਬੂਮ ਹੋਣਗੀਆਂ, ਉਹਨਾਂ ਦੇ ਸ਼ੇਅਰ ਵੀ ਵਧਣਗੇ। ਜਿਵੇਂ ਕਿ ਵੋਸ, ਹੈਪੀਐਸਟ ਮਾਈਂਡ, ਸਾਇੰਟ, ਐਫਲੀ ਇੰਡੀਆ, ਜੈਂਸਰ ਟੈਕਨੋਲੋਜੀ, ਸੈਕਸੋਫਟ, ਟਾਟਾ ਫਲੈਕਸੀ, ਇਸ ਤਰ੍ਹਾਂ ਦੀਆਂ ਕੰਪਨੀਆਂ ਦੇ ਸ਼ੇਅਰ ਆਉਣ ਵਾਲੇ ਕੁਝ ਸਾਲਾਂ ਵਿੱਚ ਬਹੁਤ ਜ਼ਿਆਦਾ ਵੱਧ ਸਕਦੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਇੰਡੀਆ ਟੂਡੇ ਨੇ ਆਪਣੀ ਪਹਿਲੀ AI ਐਂਕਰ ਲਾਂਚ ਕਰ ਦਿੱਤੀ ਹੈ। ਸੋ ਇਹ ਅਸਲੀ ਔਰਤ ਨਹੀਂ ਹੈ, ਇਹ ਪੂਰੀ ਤਰ੍ਹਾਂ AI ਦੁਆਰਾ ਬਣਾਈ ਗਈ ਹੈ ਤੇ ਇਸ ਦੀ ਆਵਾਜ਼ ਵੀ। ਮੇਰੀ ਔਨ ਦੀ ਜੌਬ ਲਰਨਿੰਗ ਅਬ ਸ਼ੁਰੂ ਹੋ ਗਈ ਹੈ। ਪਰ ਸਭ ਤੋਂ ਪਹਿਲਾਂ ਇੰਗਲਿਸ਼ AI ਐਂਕਰ ਚਾਈਨਾ ਨੇ ਬਣਾਇਆ ਸੀ, ਜਿਸ ਦਾ ਨਾਮ ਸੀ ਜਾਂਗ ਜੋ। ਤੇ ਲੋਨ ਮਾਸਕ, ਜੋ ਖੁਦ ਟੈਸਲਾ ਤੇ ਸਪੇਸ ਐਕਸ ਵਿੱਚ AI ਦੀ ਮਦਦ ਲੈ ਰਿਹਾ ਹੈ, ਉਸ ਨੇ ਵੀ ਕਿਹਾ ਕਿ AI ਖਤਰਨਾਕ ਹੈ ਤੇ ਬਹੁਤ ਸਾਰੇ ਲੋਕ ਲੋਨ ਦੀ ਇਸ ਗੱਲ ਨੂੰ ਮੰਨ ਰਹੇ ਨੇ। ਪਰ ਇਹ ਸਿਰਫ ਇੱਕ ਤਰ੍ਹਾਂ ਦੀ ਪਬਲਿਸਿਟੀ ਹੀ ਹੈ, ਕਿਉਂਕਿ ਜਦੋਂ ਅਸੀਂ ਕਿਸੇ ਨੂੰ ਨਾ ਵਰਤਣ ਦੀ ਸਲਾਹ ਦਿੰਦੇ ਹਾਂ ਤਾਂ ਇਨਸਾਨੀ ਫਿਤਰਤ ਇਹ ਆ ਕਿ ਉਸ ਨੂੰ ਉਹ ਚੀਜ਼ ਵਰਤਣ ਦਾ ਜ਼ਿਆਦਾ ਮਨ ਕਰਦਾ ਹੈ। ਸੇਮ ਲੋਨ ਦੀ ਇਸ ਸਟੇਟਮੈਂਟ ਦਾ ਅਸਰ ਹੋਵੇਗਾ ਤੇ ਜੋ AI ਤੇ ਰੋਬੋਟ ਦੀ ਐਗਜ਼ਾਮਪਲ ਅਸੀਂ ਵੀਡੀਓ ਵਿੱਚ ਪਹਿਲਾਂ ਦਿੱਤੀ ਹੈ ਉਹ ਅਜੇ ਬਹੁਤ ਅਰਲੀ ਸਟੇਜ ਵਿੱਚ ਨੇ। ਜਿਵੇਂ ਕਿਸੇ ਸਮੇਂ ਟੱਚ ਮੋਬਾਈਲ ਫੋਨ ਬਹੁਤ ਔਖੇ ਚੱਲਦੇ ਸੀ, ਪਰ ਅੱਜ ਦੇ ਸਮੇਂ ਟੱਚ ਬਹੁਤ ਸਮੂਥ ਚੱਲਦੀ ਹੈ ਤੇ ਉਦੋਂ ਟੁੱਟ ਵੀ ਜਾਂਦੀ ਸੀ ਪਰ ਅੱਜ ਟੁੱਟਦੀ ਵੀ ਨਹੀਂ ਹੈ। ਉਸੇ ਤਰ੍ਹਾਂ ਫਿਊਚਰ ਵਿੱਚ AI ਸਾਡੇ ਹੀ ਕੰਮ ਆਵੇਗੀ। ਸੋ ਗੱਲ ਇਹ ਹੈ ਕਿ ਇਸ ਨੂੰ 7 ਸਾਲ ਦੇ ਬੱਚੇ ਜਿੱਡੀ ਹੋਣ ਲਈ ਕਈ ਸਾਲ ਲੱਗੇ ਨੇ, ਪਰ ਪਿਛਲੇ 2 ਸਾਲਾਂ ਵਿੱਚ ਇਹ 9 ਸਾਲ ਦੀ ਹੋ ਗਈ ਹੈ। ਮਤਲਬ ਹੁਣ ਇਸ ਦੀ ਗਰੋਥ ਬਹੁਤ ਸਪੀਡ ਫੜ ਰਹੀ ਹੈ। ਪਰ ਹੁਣ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਜੇਕਰ ਅੱਜ ਇਹ ਇੰਨਾ ਕੁਝ ਕਰ ਰਹੀ ਹੈ, ਜਦੋਂ ਇਸ ਦੀ ਉਮਰ 15 ਤੋਂ 18 ਸਾਲ ਹੋਵੇਗੀ ਉਦੋਂ ਇਹ ਕੀ ਕੁਝ ਕਰ ਸਕੇਗੀ, ਸੋਚਣ ਵਾਲੀ ਗੱਲ ਤਾਂ ਇਹ ਹੈ। ਸੋ ਜੇਕਰ ਤੁਹਾਨੂੰ ਇਹ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਇੱਕ ਸ਼ੇਅਰ ਜ਼ਰੂਰ ਕਰ ਦਿਓ, ਤੁਹਾਡੇ ਇੱਕ ਸ਼ੇਅਰ ਨਾਲ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ। ਸੋ ਹਰ ਰੋਜ਼ ਮੋਟੀਵੇਸ਼ਨ ਦਾ ਡੂਜ਼ ਲੈਣ ਲਈ ਸਾਨੂੰ ਫੇਸਬੁੱਕ, ਇੰਸਟਾਗ੍ਰਾਮ 'ਤੇ ਫੋਲੋ ਕਰ ਲਿਓ ਅਤੇ ਨਵੇਂ ਦੋਸਤਾਂ ਨੂੰ ਬੇਨਤੀ ਹੈ ਕਿ ਹੋ ਸਕੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਦੀ ਨਾਲ ਬੈਲ ਦਾ ਬਟਨ ਜ਼ਰੂਰ ਦੱਬ ਲਿਓ ਤਾਂ ਜੋ ਸਾਡੀ ਨਵੀਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਥੈਂਕ ਯੂ, ਧੰਨਵਾਦ।